ਬਿਲਕੁਲ ਖਾਲੀ ਸੀਗੀ, ਉਹ ਬੈਕ ਸਾਈਡ ਤੋਂ ਲਿਆ ਕੇ ਵਿੱਚ ਮਾਰੀ ਹੈ ਗੱਡੀ। ਕੋਈ ਬੰਦਾ ਸੀਗਾ ਜਿਹਦੇ ਵਿੱਚ ਵੱਜੀ? ਹਾਂਜੀ, ਉਹਦੇ ਕਾਫੀ ਜ਼ਿਆਦਾ ਸਿਰ 'ਚ ਸੱਟਾਂ ਵੱਜੀਆਂ। ਉਹ ਬੰਦਾ ਦੁੱਧ ਪਾਉਣ ਚੱਲਿਆ ਸੀਗਾ ਜੀ, ਮੋਟਰਸਾਈਕਲ ਤੇ ਸੀਗਾ। ਅੱਛਾ ਅੱਛਾ। ਹਾਂਜੀ, ਉਹ ਮੋਟਰਸਾਈਕਲ ਦੀ ਬੈਕ ਸਾਈਡ ਤੇ ਗੱਡੀ ਵੱਜੀ ਹੈ। ਤੇ ਬੰਦੇ ਦੀ ਹਾਲਤ ਕਿੱਦਾਂ? ਹਾਲਤ ਗੰਭੀਰ ਹੀ ਹੈ ਜੀ, ਹਾਲਤ ਕਾਫੀ ਜ਼ਿਆਦਾ। ਤੇ ਐਂਬੂਲੈਂਸ ਚਾਲਕ ਠੀਕ ਹੈ? ਐਂਬੂਲੈਂਸ ਚਾਲਕ ਕਾਰਨ ਕੀ ਸਮਝਦੇ ਹੋ ਵੀ ਐਕਸੀਡੈਂਟ ਦਾ ਹੈ? ਗੱਡੀ ਤੇਜ਼ ਵਾਲੀ ਸੀਗੀ। ਤੇਜ਼ 'ਚ ਮਰੀਜ਼ ਸੀਗਾ ਕੋਈ? ਕੋਈ, ਬਿਲਕੁਲ ਖਾਲੀ ਸੀਗੀ। ਖਾਲੀ ਸੀ? ਅਸਲ 'ਚ ਇਹਦਾ ਇਹਨਾਂ ਦੇ ਪਿੰਡ ਦੇ ਡੈੱਕ ਦੇ ਵੀ ਜਿਹੜਾ ਹੁਣ ਇੱਥੋਂ ਲੰਘ ਰਿਹਾ ਵਾ ਉਹ ਇਹੀ ਗੱਲ ਕਹਿ ਰਿਹਾ ਵੀ ਇਹ ਬੰਦੇ ਦੀ ਅੱਤ ਬਹੁਤ ਚੱਕੀ ਹੈ। ਬੰਦਾ ਬਹੁਤ ਤੇਜ਼ ਗੱਡੀ ਚਲਾਉਂਦਾ ਬਿਨਾਂ ਵਜ੍ਹਾ ਤੋਂ, ਵੀ ਬਿਨਾਂ ਕੋਈ ਕਾਰਨ ਤੋਂ ਵੀ ਗੱਡੀ ਇਹ ਫੁੱਲ ਤੇਜ਼ ਹੀ ਲਿਆਉਂਦਾ। ਅੱਜ ਵੀ ਬਹੁਤ ਜ਼ਿਆਦਾ ਤੇਜ਼ ਸੀ। ਆਹ ਪਿੱਛੇ ਪਿੰਡ ਵਾਲੇ ਜੋ ਹੁਣ ਲੰਘ ਰਹੇ ਉਹ ਵੀ ਦੱਸ ਰਹੇ ਆ ਵੀ ਬਹੁਤ ਗੱਡੀ ਤੇਜ਼ ਲੱਗੀ ਆ ਹੱਦੋਂ ਵੱਧ। ਐਂਬੂਲੈਂਸ ਦੇ ਚਾਲਕ ਨੂੰ ਪੁੱਛਿਆ ਗਿਆ ਸੀ, ਉਹ ਕਹਿੰਦਾ ਮੈਂ ਫ੍ਰੀ ਹਾਂ, ਕੋਈ ਕੰਮ ਨਹੀਂ ਸੀਗਾ, ਵੀ ਫ੍ਰੀ ਸੀਗੀ ਗੱਡੀ, ਵੈਸੇ ਤੇਜ਼ ਲਿਆ ਰਿਹਾ ਸੀ। ਮੇਰਾ ਨਾਮ ਸੁਖਦੇਵ ਸਿੰਘ, ਪਿੰਡ ਬਹੁਤ ਸਿੰਗਲ ਹੈ ਮੇਰਾ। ਐਕਸੀਡੈਂਟ ਹੋਇਆ ਸਰ? ਬੰਦੇ ਕਹਿੰਦੇ ਜੀ ਹੱਥ ਬਹੁਤ ਚੱਕੀ ਹੋਈ ਹੈ ਜੀ, ਉਹਦਾ ਚੱਕੀ ਬਹੁਤ ਤੇਜ਼ ਗੱਡੀਆਂ ਚਲਾਉਂਦੇ ਇਹ, ਚਾਹੇ ਉਹਨਾਂ 'ਚ ਮਰੀਜ਼ ਹੈਗਾ ਚਾਹੇ ਨਹੀਂ ਹੈਗਾ ਗਾ। ਹਾਦਸਾ ਹੋਇਆ ਕਿਵੇਂ? ਠਾਠੀ ਖੋਲ ਹਾਦਸਾ ਹੋਇਆ ਕਿੱਦਾਂ? ਚੱਕ ਵੀ ਆਵੇ ਇਹ ਕੋਠੇ ਪੱਤੀ ਮੁਹੱਬਤ ਕੋਲੇ ਆ। ਹਾਦਸਾ ਹੋਇਆ ਕਿੱਦਾਂ? ਇਹ ਇੰਨੀਆਂ ਐਂਬੂਲੈਂਸ ਤੇਜ਼ ਚਲਾਉਂਦੇ ਆ, ਬਹੁਤ ਤੇਜ਼ ਚਲਾਉਂਦੇ ਆ ਇਹ, ਤੇ ਮਰੀਜ਼ ਇਹਨਾਂ 'ਚ ਹੈਗਾ ਚਾਹੇ ਨਹੀਂ ਹੈਗਾ ਗਾ, ਤਾਂ ਵੀ ਟੂ ਟੂ ਲਾ ਕੇ ਇਹ ਪੈਸੇ ਹਨੇਰੀ ਬਣਾਈ। ਜਿਹੜੇ ਟਾਈਮ ਐਕਸੀਡੈਂਟ ਹੋਇਆ ਉਸ ਟਾਈਮ ਮਰੀਜ਼ ਸੀਗਾ ਇਹਦੇ 'ਚ? ਨਹੀਂ ਹੈਗਾ ਸੀਗਾ, ਖਾਲੀ ਸੀ, ਖਾਲੀ ਗੱਡੀ ਆ। ਵਜੀ ਕਾਦੇ 'ਚ? ਸੂਫੀ ਬੰਦੇ ਦੇ ਇੰਟਰਵਲ ਯਾਰ, ਪੈਗ ਲੱਗਾ ਹੋਇਆ ਯਾਰ। ਦਾਰੂ ਪੀਤੇਲ ਦੇ ਇੰਟਰਵਲ ਇਹਨੇ ਤੁਸੀਂ? ਕੀ ਨਾਮ ਹੈ ਤੁਹਾਡਾ, ਇੱਥੇ ਐਕਸੀਡੈਂਟ ਹੋਇਆ ਐਂਬੂਲੈਂਸ ਦਾ, ਕਿਵੇਂ ਹੋਇਆ? ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਫਾਦਰ ਨਾਮ ਚਮਕੌਰ ਸਿੰਘ। ਇਹ ਮੇਰੇ ਤਾਏ ਦੇ ਲੜਕਾ ਜੀ, ਦੁੱਧ ਪਾਉਣ ਚੱਲਿਆ ਸੀਗਾ, ਇਹ ਰੋਡ ਤੋਂ ਆਪਣੀ ਗਲੀ ਤੋਂ ਰੋਡ 'ਤੇ ਚੜ੍ਹਨ ਲੱਗਾ ਸੀਗਾ। ਐਂਬੂਲੈਂਸ ਪਿੱਛੋਂ ਤੇਜ਼ ਬਹੁਤ ਆਉਂਦੀ ਸੀਗੀ, ਰੋਡ 'ਤੇ ਚੜ੍ਹਿਆ ਵੀ ਨਹੀਂ ਸੀਗਾ, ਪਿੱਛੋਂ ਚੱਕ ਲਿਆ ਉਹਨੇ। ਬਾਕੀ ਤੁਸੀਂ ਆਸਦਾ ਵੇਖ ਸਕਦੇ ਮੌਕੇ 'ਤੇ ਕਿੱਥੇ ਜਾ ਕੇ ਗੱਡੀ ਰੁਕੀ ਆ, ਅਤੇ ਸੱਟ ਬਹੁਤ ਜ਼ਿਆਦਾ ਉਹਦੇ। ਇਹ ਐਂਬੂਲੈਂਸ 'ਤੇ ਕੋਈ ਮਰੀਜ਼ ਸੀਗਾ? ਨਹੀਂ, ਕੋਈ ਮਰੀਜ਼ ਨਹੀਂ ਸੀਗਾ, ਉਹ ਵੈਸੇ ਹੀ ਤੇਜ਼ ਲੰਘਦਾ, ਰੋਜ਼ ਅਸੀਂ ਡੇਲੀ ਵਿਹਨੇ ਇੱਥੋਂ, ਲੋਕਲ ਰਹਿਣ ਵਾਲੇ ਆ, ਡੇਲੀ ਵਿਹਨੇ, ਉਹ ਤੇਜ਼ ਲੰਘਦਾ ਹੀ ਬਹੁਤ ਆ। ਅਤੇ ਇਹ ਦੋਧੀ ਕਿੱਧਰ ਜਾ ਰਹੇ ਸੀ? ਇਹ ਦੁੱਧ ਪਾਉਣ ਚੱਲਿਆ ਸੀਗਾ ਜੀ। ਇਹਦਾ ਕੀ ਨਾਂ ਸੀ? ਕਿੰਨੀ? ਚਰਨਪ੍ਰੀਤ ਸਿੰਘ ਜੀ। ਕਿੰਨੀ ਉਮਰ ਹੈ ਇਹਦੀ? ਇਹਦੀ ਉਮਰ ਹੋਊਗੀ 37 ਸਾਲ। ਅਤੇ ਹਾਲਤ ਕਿੱਦਾਂ ਦੀ ਹੈ ਅਤੇ ਕਿੱਥੇ ਆ ਉਹਨੂੰ? ਉਹ ਸਰਕਾਰੀ 'ਚ ਲੈ ਕੇ ਗਏ ਆ, ਹਾਲਤ ਤੁਹਾਨੂੰ ਪਤਾ ਹੀ ਹੈ। ਕੌਣ ਲੈ ਕੇ ਗਿਆ ਉਹਨੂੰ? ਐਂਬੂਲੈਂਸ ਵਾਲਾ ਮੁੰਡਾ ਹੀ ਆ ਨਾਲ ਇੱਕ ਤਾਂ। ਅਤੇ ਇਹਨੂੰ ਜਿਹੜਾ ਚਲਾ ਰਿਹਾ ਸੀਗਾ ਐਂਬੂਲੈਂਸ ਵਾਲਾ, ਜਿਹੜਾ ਐਂਬੂਲੈਂਸ, ਉਹ ਠੀਕ ਆ? ਉਹ ਤਾਂ ਸਹੀ ਖੜਾ, ਉਹ ਤਾਂ ਦੰਦੀਆਂ ਕੱਢੀ ਜਾਂਦਾ ਸਾਹਮਣੇ, ਉਹਨੂੰ ਕੀ ਹੋਣਾ? ਉਹ ਵੀ ਇੱਥੇ ਹੀ ਆ, ਉਹ ਇੱਥੇ ਹੀ ਵਰਦਾ, ਨੋਰਮਲ ਆ ਰਿਹਾ ਸੀਗਾ ਨਾ, ਹਸਪਤਾਲ ਹੀ ਆ ਰਿਹਾ ਸੀਗਾ, ਤੇ ਉਹ ਮੋਟਰਸਾਈਕਲ ਤੇ ਡਰਮ ਪਾਏ ਸੀਗੇ ਆਸੇ ਪਾਸੇ ਦੁੱਧ ਵਾਲੇ, ਉਹ ਡਰਮ ਮੋਟਰਸਾਈਕਲ ਉਹਨਾਂ ਚਿੱਟੀ ਲੈਣ ਤੇ ਆ ਗਿਆ, ਕਿਉਂਕਿ ਜੇ ਮੈਂ ਗੱਡੀ ਕੱਟਦਾ ਮੇਰੀ ਸਿੱਧੀ ਵਾਹਨ ਨੂੰ ਜਾਣੀ ਸੀ, ਉਹਦੇ ਡਰਮ ਨਾ ਕਹਿ ਕੇ ਗਈ ਗੱਡੀ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਐਂਬੂਲੈਂਸ ਸੀਗੀ ਤੇਜ਼ ਸੀਗੀ, ਜਿਸ ਕਰਕੇ ਹਾਦਸਾ ਵਾਪਰਿਆ? ਨਹੀਂ ਸਰ, ਗੱਡੀ ਆਪਣੀ ਇੰਨੇ 'ਤੇ ਸੀ, ਲੋਕਾਂ ਦੇ ਕਹਿੰਦਾ ਸੀ ਮਤਲਬ ਇਹ ਕੋਈ 150+ ਸੀਗਾ, ਕੋਈ ਕਹਿੰਦਾ 120 'ਤੇ, 100 'ਤੇ ਸੀਗਾ, ਕਿਉਂਕਿ ਗੱਡੀ ਮੇਰੀ ਨੋਰਮਲ 60-70 'ਤੇ ਸੀਗੀ, ਕਿਉਂਕਿ ਜੇ ਮੈਂ ਮੁੱਕਰਦਾ ਨਹੀਂ ਮੈਂ ਉੱਥੇ, ਮੇਰਾ ਉਹਨਾਂ ਨੂੰ ਚਾਬੀ ਵੀ ਫੜਾ ਦੀ, ਮੈਂ ਕਿਹਾ ਨਾ ਮੈਂ ਭੱਜਦਾ ਨਾ ਮੈਂ ਕੋਈ ਕਰਦਾ, ਮੈਂ ਲਾਇਸੈਂਸ ਵੀ ਉਹਨਾਂ ਨੂੰ ਫੜਾਇਆ। ਅਤੇ ਤੁਸੀਂ ਠੀਕ ਹੋ? ਹਾਂਜੀ ਮੈਂ ਠੀਕ ਹਾਂ। ਮੈਂ ਗੱਡੀ ਆਪ ਚਲਾਉਂਦੇ ਸੀ? ਗੱਡੀ ਮੈਂ ਚਲਾਉਂਦੇ ਜੀ ਸਰ। ਅਤੇ ਉਹ ਮੁੰਡੇ ਦੀ ਹਾਲਤ ਕਿੱਦਾਂ ਦੀ ਹੈ ਜਿਹੜਾ ਬਾਈਕ ਸਵਾਰ ਸੀ ਦੋਧੀ? ਉਹ ਮੇਰੇ ਵੇਖਣ ਤਕਰੀਬ ਦਾ ਹੀ ਉਹਦੇ ਮੂੰਹ 'ਤੇ ਸੱਟ ਸੀਗੀ, ਹੁਣ ਉਹਨੂੰ ਪ੍ਰਾਈਵੇਟ ਲੈ ਕੇ ਗਏ ਆ, ਲਵ ਲੈ ਕੇ ਗਏ ਆਪਣੇ ਵਾਲਾ, ਅਤੇ ਉਹਦੇ ਵੇਖਣ ਜਾ ਰਿਹਾ ਕਿ ਇਹਨੇ ਆਉਣਾ, ਸੱਟ ਉਹਦੇ ਥੋੜ੍ਹੀ ਜਿਹੀ ਹੈਗੀ ਆ ਹਜੇ, ਸਿਰ 'ਚ ਕਹਿੰਦੇ ਪਏ ਸਰ। ਵੈਸੇ ਠੀਕ ਆ? ਹਾਂ ਵੈਸੇ ਠੀਕ ਆ ਸਰ, ਨੋਰਮਲ ਹੋਵੇ। ਉਹਦੇ ਪਰਿਵਾਰ ਨਾਲ ਗੱਲਬਾਤ ਹੋ ਗਈ? ਹਾਂਜੀ, ਉਹਨਾਂ ਦੇ ਪਰਿਵਾਰ ਉੱਥੇ ਆ ਗਿਆ ਸੀਗਾ, ਮੈਂ ਚਾਬੀ ਉਹਨਾਂ ਦੇ ਪਰਿਵਾਰ ਨੂੰ ਫੜਾ ਦੀ ਸੀਗੀ, ਕਹਿੰਦੇ ਸੀਗਾ ਇਸ ਭੱਜਦੇ ਨਹੀਂ ਤੁਹਾਡੇ ਬੰਦੇ ਦਾ ਇਲਾਜ ਕਰਾਵਾਂਗੇ। ਸਾਡੇ ਕੋਈ ਪੇਸ਼ੈਂਟ ਆਇਆ ਸੀ 30 ਸਾਲ ਦਾ, ਚਰਨਪ੍ਰੀਤ ਸਿੰਘ, ਉਹ ਮਤਲਬ ਮੋਟਰਸਾਈਕਲ 'ਤੇ ਜਾ ਰਿਹਾ ਸੀ ਬਾਈਕ 'ਤੇ, ਉਹਦੇ ਪਿੱਛੇ ਐਂਬੂਲੈਂਸ ਵੱਜੀ, ਉਹਦੇ ਘਰ ਦੇ ਉਹਨੂੰ ਲੈ ਕੇ ਆਏ ਸੀਗੇ, ਉਹਦੀ ਹੈਡ ਇੰਜਰੀ ਲੱਗ ਰਹੀ ਸੀ, ਬਾਕੀ ਉਹਦੇ ਘਰ ਦੇ ਉਹਨੂੰ ਪ੍ਰਾਈਵੇਟ ਲੈ ਗਏ। ਹੁਣ ਕਿਸ ਤਰ੍ਹਾਂ ਹਾਲਤ ਹੋ ਰਹੀ ਹੈ? ਵੈਸੇ ਤਾਂ ਹੈਡ ਇੰਜਰੀ ਸੀ, ਫਸਟ ਏਡ ਅਸੀਂ ਪ੍ਰੋਵਾਈਡ ਕਰਦੀ ਹੈ। ਇਹ ਕੁਝ ਪਤਾ ਲੱਗਾ ਕਿੱਥੋਂ ਐਕਸੀਡੈਂਟ ਹੋਇਆ ਸੀਗਾ? ਇਹ ਚਰਿਕਰੇਟ 'ਤੇ ਹੋਇਆ ਸੀਗਾ।